ਹੈਲੋ ਗਾਇਸ, ਤੁਹਾਡਾ ਸਾਰਾ ਸਵਾਗਤ ਹੈ। ਸਾਡਾ ਪਹਿਲਾ ਵਲੌਗ ਆ ਤੇ ਇਹਦਾ ਇਹ ਬੰਦੇ ਦਾ ਦੂਜਾ ਵਾ ਤੇ ਭਾਈ ਦਾ ਪਹਿਲਾ। ਭਾਈ ਮੂੰਹ ਦਿਖਾਇਓ ਮਾੜਾ ਜਿਹਾ। ਅੱਜ ਤੁਸੀਂ ਸੋਚ ਰਹੇ ਭਾਈ ਚੱਲੇ ਕਿੱਥੇ ਆ? ਨੀ ਵੈਸੇ ਨਾ ਸਕੂਲ ਚ ਦੋ ਫੰਕਸ਼ਨ ਸਭ ਤੋਂ ਜਿਆਦਾ ਖੁਸ਼ ਹੁੰਦੇ ਆ। ਸੁਣ ਤਾਂ ਲੈ, ਇੱਕ ਤਾਂ ਹੁੰਦਾ ਵਾ ਐਨੁਅਲ ਡੇ ਦਾ ਤੇ ਦੂਜਾ ਹੋ ਗਿਆ ਫੇਅਰਵੈਲ, ਬਸ ਜਿਹ ਚ ਸਭ ਤੋਂ ਜਿਆਦਾ ਬੱਚੇ ਖੁਸ਼ ਹੁੰਦੇ ਆ। ਤੇ ਫੇਅਰਵੈਲ ਹੀ ਹੈਗਾ ਵਾ ਤੇ ਆਪਾਂ ਨਾ ਹੁਣ ਇੱਕ ਬੰਦੇ ਹੋਰ ਨੂੰ ਚੱਕਣ ਚੱਲੇ ਆ। ਉਹ ਫੇਰ ਰਹਿੰਦਾ ਬੜਾ ਦੂਰ ਆ ਤੇ ਉਨੀ ਦੇਰ ਤੱਕ ਤੁਸੀਂ ਵਿਊ ਇੰਜੋਏ ਕਰੋ। ਹੋਰ ਆਪਾਂ ਹਮੇਸ਼ਾ ਐਂਟਰੀ ਚੱਲਦੇ ਆ ਤੇ ਆਪਾਂ ਸੋਚਿਆ ਹੀ ਇਸ ਵਾਰੀ ਸੋਚਿਆ ਕਿ ਸਭ ਤੋਂ ਪਹਿਲਾਂ ਤੁਰੀਏ, ਪਰ ਕੋਈ ਨੀ ਲੇਟ ਹੋ ਗਏ ਆ ਤੇ ਹੁਣ ਆਪਾਂ ਚੱਲੇ ਆ ਬੰਦੇ ਕੋਲ, ਉਹਨੂੰ ਚੱਕਣ ਚੱਲੇ ਆ ਤੇ ਫੇਰ ਤੁਹਾਨੂੰ ਦੱਸਦੇ ਕਿਦਾਂ ਮਾਹੌਲ ਕੀ ਆ। ਉਨੀ ਦੇਰ ਤੱਕ ਤੁਸੀਂ ਮਾੜਾ ਜਿਹਾ ਆਪਣਾ ਇਹ ਟਾਈਮ ਲੈਸ ਉਡਾਵਾਂਗੇ, ਉਹ ਇੰਜੋਏ ਕਰੋ। ਤੇ ਹੁਣ ਆਪਾਂ ਜਿਹੜਾ ਬੰਦੇ ਨੂੰ ਆਪਾਂ ਚੱਕਣਾ ਸੀ ਰਤਨ ਸਾਹਿਬ, ਉੱਥੇ ਪਹੁੰਚ ਗਏ ਆ ਰੋਡ ਤੇ। ਉਹਨੂੰ ਫੋਨ ਕਰਕੇ ਤਾਂ ਆਪਾਂ ਕਹਿਤਾ ਵਾ ਆ ਜਾ, ਹੁਣ ਬਾਕੀ ਪਤਾ ਨੀ ਉਹ ਕਦੋਂ ਆਉਂਦਾ ਤੇ ਪਹੁੰਚੇ ਆ। ਕਿੱਥੇ ਗਿਆ ਉਹਨੂੰ ਰੁਕਣ ਨੂੰ? ਘਰੇ ਜਾਣਾ ਪੈਣਾ। ਦੇਖੋ ਜੀ, ਉਹ ਬੰਦਾ ਹੀ ਤੁਹਾਡਾ ਲੱਸੀ ਜਿਹਾ ਹੈਗਾ ਵਾ ਤੇ ਇਸ ਲਈ ਸਾਨੂੰ ਉਹ ਬੜਾ ਆਲਸੀ ਬੰਦਾ ਵਾ, ਸਾਨੂੰ ਉਹਦੇ ਹੁਣ ਘਰੇ ਜਾਣਾ ਪੈਣਾ ਵਾ ਤੇ ਸਾਨੂੰ ਹੋਰ ਲੇਟ ਕਰਾ ਰਿਹਾ ਵਾ। ਤੂੰ ਖੜ ਜਾ ਯਾਰ, ਤੂੰ ਬਲੌਗ ਚ ਇੰਟਰਰਪਟ ਨਾ ਕਰ ਯਾਰ ਤੂੰ। ਚਲੋ ਕੋਈ ਨੀ, ਇਹ ਆਪਾਂ ਐਡਿਟਿੰਗ ਚ ਕੱਟ ਦਾਂਗੇ ਪਾਠ, ਇਹ ਨੀ ਆਪਾਂ ਦਿਖਾਉਣਾ ਹੋਰਸ ਬੂਟ ਵਾਲਾ। ਇਹ ਆਪਣਾ ਇੱਧਰ ਆ ਗਿਆ ਆਪਾਂ, ਇਹ ਕਿਹੜਾ ਸੀ ਯਾਰ? ਨਕੋਦਰ ਰੋਡ ਕਹਿੰਦੇ ਜਿਹੜਾ ਹੈਗਾ ਉੱਧਰ ਸਾਹਮਣੇ। ਤੁਸੀਂ ਦੇਖ ਰਹੇ ਹੋਗੇ, ਤੁਹਾਨੂੰ ਦਿਖ ਰਿਹਾ ਹੋਊਗਾ ਕਿ ਨਹੀਂ, ਕਿ ਆਪਣਾ ਉਹ ਟੀਵੀ ਟਾਵਰ ਵੀ ਦੇਖ ਰਿਹਾ ਹੋਊਗਾ ਤੁਹਾਨੂੰ। ਆ ਟੀਵੀ ਟਾਵਰ, ਮਸ਼ਹੂਰ ਟੀਵੀ ਟਾਵਰ ਆ ਇੱਥੇ ਦਾ। ਚੌਂਕ ਭਾਈ ਮੈਨੂੰ ਨੀ ਪਤਾ, ਤੂੰ ਦੱਸ, ਤੇਰਾ ਯਾਰ ਆ ਫੋਨ ਆ ਗਿਆ ਜੀ ਉਹਦਾ। ਹੁਣ ਆਪਾਂ ਉਹਦੇ ਘਰ ਦੇ ਰੋਡ ਦੇ ਕੋਲ ਪਹੁੰਚ ਗਏ ਆ। ਹੁਣ ਬਸ ਆਪਾਂ ਉਹਦਾ ਘਰ ਹੈਗਾ ਕਿੱਥੇ ਆ, ਬਸ ਗਲੀ ਲੱਭਣੀ ਆ ਕਿਹੜੀ ਆ। ਹੁਣ ਆਪਾਂ ਬਸ ਗਲੀ ਲੱਭਦੇ ਪਏ ਆ, ਸ਼ਾਇਦ ਗਲੀ ਲੱਭਦੇ ਸਾਰੇ ਲੱਭਦੇ ਕੀ ਪਏ ਆ ਪਤਾ ਵਾ, ਤਾਂ ਕਹਿਣਾ ਤਾਂ ਆ ਪਿਆ ਜਿੱਦਾਂ ਲੱਭੀ ਨਹੀਂ ਹੁੰਦੀ ਤੇ ਪਤਾ ਹੀ ਨਹੀਂ। ਪਰ ਹੁਣ ਇੰਨੇ ਚਿਰਾਂ ਬਾਅਦ ਆਏ ਆ, ਬਹੁਤ ਸਾਲ ਓਏ ਉਹ ਚੱਕ ਕੇ ਫੜਾਈ ਉਹ ਡਿੱਗਾ ਕੀ ਆ, ਕੀ ਉਹਦਾ ਲਫਾਫਾ ਲੱਗਾ ਸਾਲ ਉਹਦੇ ਕਾਹੋ ਮੈਨੂੰ ਫਾਟਾ ਲੱਗਿਆ। ਗਲੀ ਉਹਦੀ ਇੱਧਰਲੇ ਪਾਸੇ ਆ ਵਿੱਚ, ਭੈਣ ਖੰਭਾ ਜਾਣਾ ਇੱਕ ਗਲੀ ਚ। ਇਹ ਯਾਰ ਮੈਂ ਤਾਂ ਬਥੇਰੇ ਖੰਭੇ ਦੇਖਦੇ ਪਏ ਆ। ਇੰਗਲਿਸ਼ ਬੋਲੋ ਵਿੱਚ, ਇੰਗਲਿਸ਼ ਮਾਮਾ ਓੜੀ ਭੈਣ ਉਹਦੀ ਆ, ਇੰਗਲਿਸ਼ ਬੋਲੀਏ ਯੇ ਯੇ ਯੋ ਯੋ ਬੋਲਦੀ ਏ ਯਾਰ। ਕਿੱਥੇ ਗਲੀ ਉਹਦੀ ਭੈਣ ਚੋਦੀ, ਹੁਣ ਸਾਨੂੰ ਘਰ ਨਹੀਂ ਲੱਭ ਰਿਹਾ ਉਹਦਾ। ਘਰ ਨਹੀਂ, ਘਰ ਤਾਂ ਪਤਾ ਕਿੱਥੇ, ਹੁਣ ਗਲੀ ਨਹੀਂ ਲੱਭ ਰਹੀ, ਗਲੀ ਕਿੱਥੇ ਆ ਉਹਦੀ? ਹੁਣ ਪਹਿਲਾਂ ਗਲੀ ਲੱਭਾਂਗੇ, ਬੜਾ ਰੌਲਾ ਪੈਂਦਾ ਗਲੀਆਂ ਰੱਖੀਆਂ। ਕਿਹੜੀ ਆ ਇਹ? ਪੱਕਾ ਯੂ ਥਿੰਕ ਸੋ? ਯਾ ਮਾਮਾ ਮੈਂ ਇੱਥੇ ਗੱਡੀ ਮਾਰੀ ਇੱਕ ਕੁੜੀ। ਉਹ ਦੇਖੋ ਇਹ ਸਾਡੇ, ਤੁਹਾਨੂੰ ਪਤਾ ਨਹੀਂ ਹੈ, ਤੁਹਾਨੂੰ ਨਾ ਆਪਾਂ ਕਿਸੇ ਟਾਈਮ ਸਟੋਰੀ ਟਾਈਮ ਵੀਡੀਓ ਬਣਾਵਾਂਗੇ। ਸਾਡੇ ਬਹੁਤ ਕਾਂਡ ਕੀਤੇ ਹੋਏ ਆਪਾਂ ਇਹੋ ਜਿਹੀ ਥਾਵਾਂ ਤੇ, ਤੁਹਾਨੂੰ ਅਗਦੀ ਕਿਸੇ ਵੀਡੀਓ ਚ ਵਿਹਲੇ ਟਾਈਮ ਬਹਿ ਕੇ ਤੁਹਾਨੂੰ ਪੱਕਾ ਆਪਣੀ ਪੂਰੀ ਸਟੋਰੀ ਟਾਈਮ ਵਾਲੀ ਦੱਸਾਂਗੇ ਕੀ ਸਿਸਟਮ ਆਪਾਂ ਕਰਦੇ ਰਹੇ। ਤੇ ਆਪਾਂ ਦੀ ਗਲੀ ਚ ਵੜ ਗਏ ਆ ਤੇ ਉਹਨੂੰ ਆਪਾਂ ਸਰਪ੍ਰਾਈਜ਼ ਦਿੰਨੇ, ਸਰਪ੍ਰਾਈਜ਼ ਦੇਣਾ ਨਹੀਂ ਆ ਪਤਾ ਹੀ ਆ, ਪਹਿਲਾਂ ਹੀ ਪਤਾ ਵਾ ਉਹਨੂੰ ਸਰਪ੍ਰਾਈਜ਼ ਕੀ ਹੋ ਗਿਆ। ਸਗੋਂ ਤਾਂ ਕਿਆ ਹੀ ਬਾਹਰ ਆਇਆ, ਸਗੋਂ ਸਾਨੂੰ ਸਰਪ੍ਰਾਈਜ਼ ਮਿਲ ਗਿਆ। ਇੱਥੋਂ ਤੁਰ ਕੇ ਨਹੀਂ ਆ ਸਕਦਾ, ਇੱਥੋਂ ਮੈਂ ਤੁਹਾਨੂੰ ਦੱਸਦਾ, ਇੱਥੋਂ ਸ਼ੁਰੂ ਕੀਤਾ ਨਾ ਆਪਾਂ ਗਲੀ ਐਂਟਰ ਕੀਤੀ, ਤੁਹਾਨੂੰ ਮੈਂ ਦੱਸਦਾ ਕਿੱਥੇ ਉਹਦਾ ਘਰ। ਉਹ ਤੂੰ ਹੋਰ ਸਪੋਰਟ ਆਉਣ ਕਰ ਬਾਅਦ ਚ ਕਮਾਈ ਬਣਾਉਂਗਾ। ਰੁਕ ਜਾ, ਹੁਣ ਸਾਰੇ ਗਾਣੇ ਚੱਲਨੇ ਫਿਰ ਉਹ ਕਾਪੀਰਾਈਟ ਹੁੰਦੇ ਆ। ਹਾਂ ਓਹੋ ਯਾਰ ਯੂ ਡੋਨਟ ਨੋ ਯਾਰ, ਤੈਨੂੰ ਪਤਾ ਹੀ ਨਹੀਂ ਯਾਰ। ਆਹ ਕੋਈ ਗੱਲ ਦਾ ਪਤਾ ਵਾ? ਓਰੇ ਮੈਂ ਹੱਥ ਮਾਰੇ ਨਾ ਭਾਈ ਨੇ, ਮੈਂ ਖਰਿਆ ਖਰੋਤਾ ਦੇਖ ਰਹੇ ਲੋਕੀ ਸਾਨੂੰ ਕਿੱਦਾਂ ਦੇਖ ਰਹੇ ਆ। ਪੈਟਰੋਲ ਮੁੱਕ ਗਿਆ, ਪੈਟਰੋਲ ਹੈਗਾ ਵਾ, ਧੱਕਾ ਲਾਉਣਾ ਤੇਲ ਆ, ਤੇਲ ਪਵਾ ਲਈਏ ਪਹਿਲਾਂ ਦੱਸ। ਮੈਂ ਤਾਂ ਕਹਿਣਾ ਸਾਨੂੰ ਇਸ ਤੋਂ ਮੇਸ਼ ਅਕਸ਼ਦੀਪ ਦਾ ਫੋਨ ਆ ਗਿਆ ਜੀ। ਹੈਲੋ, ਹਾਂ ਆਪ
ਆਪਾਂ ਯਾਰ ਪਤਾ ਨਹੀਂ ਕਿੱਥੇ ਆ ਆਪਾਂ ਇਹ ਬੰਦਾ ਚੱਕਣ ਆਏ ਆ ਮੋਲ ਟਾਊਨ ਹਾਂ ਬੂਟਾ ਮੰਡੀ ਆ ਕਿਸੇ ਦਾ ਗਿਆ ਹੋਰ ਚਾਹੀਦਾ ਤਾਂ ਹਾਂ ਮੁੰਡੇ ਨੂੰ ਚੱਕਣ ਆਏ ਆ ਆਪਾਂ ਆਨੇ ਆ ਹੈਲੋ ਯਾਰ ਉਹ ਚੱਕਣਾ ਮੁੰਡਾ ਤੂੰ ਕਿੱਥੇ ਆ ਨੂੰ ਕਿੱਦਾਂ ਗਿਆ ਸੁਸ਼ਾਂਤ ਨੂੰ ਲੈਣ ਆ ਸੁਸ਼ਾਂਤ ਨੂੰ ਉਹ ਸੁਸ਼ਾਂਤ ਨੂੰ ਲੈਣ ਆਏ ਆ ਖੜ ਜਾਣੇ ਪਏ ਆ ਤੂੰ ਸਾਲਿਆ ਸਾਡੇ ਕੋਲ ਰਿਕਾਰਡ ਆਉਣਾ ਵਾ ਹਾਂ ਹਾਂ ਚੱਲ ਠੀਕ ਆ ਹੋਰ ਕੋਈ ਨਹੀਂ ਆ ਪੁੱਛ ਉਹਨੂੰ ਲੋਕਾਂ ਨੂੰ ਟੈਨਸ਼ਨ ਹੀ ਪੈ ਗਈ ਆਪਾਂ ਨੀ ਆਏ ਸਾਡੇ ਬਿਨਾਂ ਤਾਂ ਪਾਰਟੀ ਨੀ ਸਟਾਰਟ ਹੁੰਦੀ ਹਨਾ ਬਈ ਆਪਾਂ ਨੀ ਆਏ ਤਾਂ ਪਾਰਟੀ ਸਟਾਰਟ ਕਿੱਦਾਂ ਹੋਊਗੀ ਅਹੀਂ ਤਾਂ ਰੌਣਕ ਆ ਹੋਰ ਤੇ ਹੁਣ ਆਪਾਂ ਉਹੀ ਦੇਖ ਰਹੇ ਹਾਂ ਲਾ ਉਹ ਕਿੱਥੇ ਜੇ ਰਹਿ ਗਿਆ ਯਾਰ ਉਹ ਅਹੀਂ ਤਾਂ ਗਾਹ ਪਾਉਣਾ ਵਿੱਚ ਇੱਥੇ ਕਿਤੇ ਬੁੰਡ ਖਲੋਤਾ ਜੂਮ ਕਰ ਉਹ ਖਲੋਤਾ ਉਹ ਖਲੋਤਾ ਉਹ ਦੇਖੋ ਇਹ ਆ ਦੇਖੋ ਕਿੰਨਾ ਨਾ ਪੂਰੇ ਘਰ ਦੇ ਬਾਹਰ ਖਲੋਤਾ ਇਹ ਨੀ ਬੰਦਾ ਮਾੜਾ ਤੁਰ ਕੇ ਇੱਥੇ ਬਾਹਰ ਤੱਕ ਹੀ ਆ ਜਾਣ ਗੱਡੀ ਘੁਮਾਣੀ ਕਿੱਦਾਂ ਵਾ ਇੱਥੋਂ ਉਹ ਦੇ ਆ ਦੇਖੋ ਸਭ ਤੋਂ ਜਿਆਦਾ ਲੇਟ ਆਪਾਂ ਹੀ ਆ ਇਸ ਵੇਲੇ ਉਹ ਖਲੋਤੇ ਲੋਕ ਸਕੂਲੇ ਪਹੁੰਚ ਗਏ ਸਾਰੇ ਆਪਣੇ ਯਾਰ ਦੋਸਤ ਇਕੱਠੇ ਹੋਏ ਪਏ ਇੱਥੇ ਦਿਖਾਓ ਸ਼ਕਣਾ ਕਿੱਦਾਂ ਜੱਸੀ ਭਾਈ ਕਿੱਦਾਂ ਬਈ ਹੋਰ ਆਹ ਪੂਰਾ ਵਲੌਗ ਬਣੂਗਾ ਇਹਦਾ ਸ਼ੁਰੂ ਤੋਂ ਬਣਾਉਂਦੇ ਆ ਰਹੇ ਆਪਾਂ ਯਾਰ ਮੈਂ ਤਾਂ ਕਹਿੰਦਾ ਅੰਦਰੋਂ ਐਂਟਰੀ ਮਾਰ ਦੇ ਗੇਟ ਤੋਂ ਬਲੌਗ ਚੱਲੂਗਾ ਹੁਣ ਬਲੌਗ ਇੰਨੇ ਲੋਕ ਆਏ ਆ ਉਹਤੇ ਟੂ ਵੀਲਰ ਉਹ ਸਾਡੀ ਮੈਡਮ ਸਾਨੂੰ ਵੇਟ ਕਰ ਰਹੀ ਸਾਡੀ ਮੈਡਮ ਪਤਾ ਮੈਨੂੰ ਉਹਨੇ ਪਹਿਲਾਂ ਕਿਹਾ ਤਾਂ ਮੈਂ ਆਉਣਾ ਵਾ ਵਧੀਆ ਲੱਗਦੇ ਬਾਈ ਕਮੈਂਟ ਦੱਸੋ ਸਾਰੇ ਚਲੋ ਚੱਲੀਏ ਕਿਉਂ ਆਇਆ ਬੁਲਾ ਰਹੇ ਚੱਲ ਲਓ ਬਈ ਫੇਰ ਵਾਲਾ ਹੋਣਾ ਇੱਕ ਵਾਰੀ ਹੋਣੀ ਆ ਕਿੱਦਾਂ ਯਾਰ ਪਕੇ ਆਏ ਤੁਸੀਂ ਸਾਰੇ ਪੈਂਟ ਤੇਰੀ ਲੱਗ ਗਿਆ ਸਾਲਿਆ ਤੇਰੀ ਲੱਗ ਲਿਆ ਮੇਰਾ ਦੂਜਾ ਵਾ ਡਿਫਰੈਂਟ ਆ ਸਾਰਿਆਂ ਜੀ ਇਹ ਕੱਲਾ ਹੀ ਆ ਕੇ ਆਇਆ ਵਾ ਲੈ ਬਈ ਵਲੌਗ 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 ਬਣਾ ਰਿਹਾ ਲੋਕ ਸਾਰੇ ਹੀ ਆ ਗਏ ਹੁਣ ਇਹਦਾ ਹੀ ਵਲੌਗ ਆ
टीडू भाई आ गए अपने दस दिन कि ਲੈ ਬਈ ਰਾਣਾ ਭਾਈ ਵੀ ਆਏ ਕਿਦਾਂ ਦੋ ਵਾਰੀ ਚੁਲਮਨ ਚੌਂਕ ਤੇ ਨੰਗੇ ਆਪਾਂ ਵਲੌਗ ਹੀ ਬਣਨਾ ਹੋਰ ਕੀ ਬਣਨਾ ਰੱਖਾਂਗੇ ਨਾ ਅਪਲੋਡ ਕਰ ਦਾਂਗੇ ਸਾਰੇ ਪਾਲਿਓ ਆਏ ਆਪਣਾ ਸਕੂਲ ਆਹੀ ਬੰਦਾ अपनी लुक बाकी अपनी दिखाई देख ला बोलो सर बोलो लाइक ज्यादा है साले वोट पूट मार दू फोटो अपना बंदा रेंदा कि है घरे रेंदा ना ना कोई नी चलन दे फोटोग्राफर नी ब्लॉगर बन जाना सौरभ जोशी ब्लॉग वांगू बन जाना नहीं सारे आयो जाना कितने स्टेज ते एंट्री होनी साड़ी दिखाइए माहौल की आ तेनू दिखाता बार बार कोई नी मैम भी है मैम का ब्लॉग बना मैम का ब्लॉग बना वा ओए मैडम का ब्लॉग बना वा मैम लेना हमारे क्लास टीचर है ये चाइना मैम गुड मॉर्निंग मैम गुड मॉर्निंग इतो इतो एंट्री होनी एंट्री बड़ी है कि इधर एंट्री होनी अपनी टॉफिया चलो ओए फुल बरसाने हां सानू इकोनॉमिक्स पढ़ाते मैम ओहो ये कोई नवी नवी रस्म रुसम आई है कोई पहली चीजी मिलती हुई प्रसाद मिले नहीं पहली चीजी मिलती हुई मैंने चॉकलेट